स्वागत है जी तुहाडे पंजाबी चैनल पर। तो अज असीं करांगे गुरमत का। फस्ट क्वेश्चन है, गुरु नानक देव जी का जन्म 1469 रायपुर की तलवंडी जिला शेखुपुरा पाकिस्तान विच होया। गुरु नानक देव जी के माता पिता का नाम, माता का नाम तृप्ता देवी जी और पिता का नाम मेहता कालू जी। गुरु ग्रंथ साहिब गुरु नानक देव जी की दर्ज बाणी जपू जी, सिद्ध गोष्ठी, राग आशा पट्टी, तीन वारा आशा माज दे मुलार, तुखारी राग दा बारा मा, सोहिला पहले वंजारे, अलहुनिया बाबर बाणी ते कई शब्द, अष्टपदियां छंद ते रेखता। गुरु नानक देव जी की बाणी किन्ने रागों विच मिलती है? तो उन्होंने बाणी 19 रागों विच मिलती है। गुरु नानक देव जी दे नां नाल जोड़ी जाती वार्तक रचना प्राण संगली, वार्तक रचना, ठीक है, प्राण संगली। गुरु नानक देव जी कदों ज्योति जोत समाए? 1539 ईस्वी करतारपुर पाकिस्तान विच। गुरु नानक देव जी दे उत्तराधिकारी गुरु अंगद देव जी। मूल मंत्र जपू जी साहिब विच की दस्या गया है? परमात्मा दे स्वरूप बारे दस्या गया है। गुरु ग्रंथ साहिब विच दर्ज वह बाणी जिहड़ी रागबद्ध नहीं है, वह है जपू जी साहिब। गुरु ग्रंथ साहिब का सार तत् किस बाणी विच है? जपू जी साहिब विच। अगे है, 12 माह की रचना केड़े केड़े गुरु साहिबान ने की? गुरु नानक देव जी, गुरु अर्जन देव जी। गुरु नानक देव जी की 12 माह की बाणी किस राग विच मिलती है? तुखारी राग विच। गुरु नानक देव जी की केड़ी बाणी विच इतिहासिक तत् मिलते हैं? बाबर बाणी विच। गुरु नानक देव जी ने किन्नियां वारां की रचना की? 3। गुरु नानक देव जी दियां वारां केड़े रागां विच हन? आशा माज ते मुलार। गुरु नानक देव जी दी सुपत्नी दा नाम बीबी सुलखनी जी। गुरमुखी लिपि दे सारे अक्षर गुरु नानक देव जी दी किस बाणी विच वरते हन? पट्टी विच। गुरमुखी लिपि दे सारे अक्षर गुरु नानक देव जी की किस बाणी विच वरते हैं? तो पट्टी विच। गुरु नानक देव जी के कुल किन्ने शब्द गुरु ग्रंथ साहिब विच दर्ज हैं? तो हैं 976। गुरु अंगद देव जी का जन्म कदों ते किथे होया? गुरु अंगद देव जी गुरु नानक देव जी तो बाद गुरु गद्दी ते बैठे सन, दूसरे गुरु सन। गुरु अंगद देव जी का जन्म 1504 ईस्वी मत्ते दे सराय विच हुआ। गुरु अंगद देव जी का पहला नाम भाई लहना जी से। गुरु अंगद देव जी ने किन्ने श्लोकों की रचना की? तो उन्होंने 62 श्लोक जड़े सन उसकी रचना की। गुरमुखी लिपि की सुधाई किस गुरु ने करवाई? तो उन्होंने गुरु अंगद देव जी ने करवाई गुरमुखी लिपि की सुधाई। गुरु अंगद देव जी की सुपत्नी का नाम बीबी खीमी जी। गुरु अंगद देव जी कदों स्वर्गवास हुए? 1552 ईस्वी विच। उस तो अगे है तीजे गुरु, गुरु अमरदास जी। गुरु अमरदास जी का जन्म कदों होया? तो उन्हों का 1479 पिंड बासरके जिला अमृतसर विच होया। गुरु अमरदास जी की गुरु ग्रंथ साहिब विच दर्ज बाणी आनंद साहिब 4 वारा श्लोक अष्टपदियां हैं। गुरु अमरदास जी ने वारा की रचना केड़े रागों विच की? रामकली, गुजरी, मारू ते सूही। गुरु अमरदास जी की किस बाणी नूं प्रबंध काम मन्या जाता है? आनंद साहिब नूं। गुरु अमरदास जी ने किन्ने रागों विच बाणी रची?
ਗੁਰੂ ਅਮਰਦਾਸ ਜੀ ਨੇ 17 ਰਾਗਾਂ ਵਿੱਚ ਬਾਣੀ ਰਚੀ। ਗੁਰੂ ਅਮਰਦਾਸ ਜੀ ਦਾ ਸਵਰਗਵਾਸ ਕਦੋਂ ਹੋਇਆ ਸੀ? 1574 ਈਸਵੀ ਵਿੱਚ। ਗੁਰੂ ਅਮਰਦਾਸ ਜੀ ਨੇ ਕਿਸ ਪ੍ਰਥਾ ਦਾ ਆਰੰਭ ਕੀਤਾ? ਤਾਂ ਉਹਨਾਂ ਨੇ ਕੀਤਾ ਮੰਜੀ ਪ੍ਰਥਾ ਦਾ ਆਰੰਭ। ਗੁਰੂ ਅਮਰਦਾਸ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? 907। ਗੁਰੂ ਰਾਮਦਾਸ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਅੱਗੇ ਹੈ ਚੌਥੇ ਗੁਰੂ, ਗੁਰੂ ਰਾਮਦਾਸ ਜੀ, 1534 ਈਸਵੀ, ਚੂਨਾ ਮੰਡੀ, ਲਾਹੌਰ ਵਿੱਚ ਹੋਇਆ। ਗੁਰੂ ਰਾਮਦਾਸ ਜੀ ਦੇ ਮਾਤਾ ਪਿਤਾ ਦਾ ਨਾਂ ਮਾਤਾ ਦਇਆ ਕੌਰ, ਪਿਤਾ ਹਰੀਦਾਸ ਜੀ। ਗੁਰੂ ਅਮਰਦਾਸ ਰਾਮਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਦੀ ਰਚਨਾ ਕੀਤੀ? ਤਾਂ ਉਹਨਾਂ ਨੇ 30 ਰਾਗਾਂ ਵਿੱਚ ਬਾਣੀ ਦੀ ਰਚਨਾ ਕੀਤੀ। ਸਭ ਤੋਂ ਵੱਧ ਰਾਗਾਂ ਵਿੱਚ ਬਾਣੀ ਦੀ ਰਚਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ? ਗੁਰੂ ਰਾਮਦਾਸ ਜੀ ਅਤੇ ਗੁਰੂ ਅਰਜਨ ਦੇਵ ਜੀ। ਸਭ ਤੋਂ ਵੱਧ ਵਾਰਾਂ ਦੀ ਰਚਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ? ਵਾਰਾਂ ਦੀ ਰਚਨਾ ਗੁਰੂ ਰਾਮਦਾਸ ਜੀ ਨੇ ਕੀਤੀ। ਉਹਨਾਂ ਨੇ ਕੁੱਲ 8 ਵਾਰਾਂ ਜਿਹੜੀਆਂ ਸਨ ਰਚੀਆਂ ਸਨ। ਗੁਰੂ ਰਾਮਦਾਸ ਜੀ ਦੀਆਂ ਕੁੱਲ ਕਿੰਨੀਆਂ ਵਾਰਾਂ ਸਨ? 8। ਗੁਰੂ ਰਾਮਦਾਸ ਜੀ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ 246 ਪਦੇ, 31 ਅਸ਼ਟਪਦੀਆਂ, 138 ਸ਼ਲੋਕ, 6 ਫੁਟਕਲ ਰਚਨਾਵਾਂ ਅਤੇ 8 ਵਾਰਾਂ ਹਨ। ਲਾਵਾਂ ਵਾਲੇ ਸ਼ਬਦ ਦੀ ਰਚਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ? ਗੁਰੂ ਰਾਮਦਾਸ ਜੀ ਨੇ। ਗੁਰੂ ਰਾਮਦਾਸ ਜੀ ਕਦੋਂ ਜੋਤੀ ਜੋਤ ਸਮਾਏ? 1581 ਈਸਵੀ ਵਿੱਚ। ਗੁਰੂ ਰਾਮਦਾਸ ਜੀ ਨੇ ਕਿਹੜੀ ਪ੍ਰਥਾ ਚਲਾਈ? ਤਾਂ ਉਹਨਾਂ ਨੇ ਮਸੰਤ ਪ੍ਰਥਾ ਚਲਾਈ ਸੀ। ਗੁਰੂ ਰਾਮਦਾਸ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਤਾਂ ਉਹਨਾਂ ਦੇ 679 ਜਿਹੜੇ ਸ਼ਬਦ ਸਨ ਉਹ ਦਰਜ ਹਨ ਗੁਰੂ ਗ੍ਰੰਥ ਸਾਹਿਬ ਵਿੱਚ। ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਅੱਗੇ ਹਨ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ। 1563 ਈਸਵੀ, ਗੋਇੰਦਵਾਲ ਸਾਹਿਬ ਵਿਖੇ, ਜ਼ਿਲ੍ਹਾ ਤਰਨ ਤਾਰਨ। ਗੁਰੂ ਅਰਜਨ ਦੇਵ ਜੀ ਦੇ ਮਾਤਾ ਪਿਤਾ ਦਾ ਨਾਂ ਮਾਤਾ ਬੀਬੀ ਭਾਨੀ ਜੀ, ਪਿਤਾ ਗੁਰੂ ਰਾਮਦਾਸ ਜੀ ਦੇ ਘਰ ਉਹਨਾਂ ਦਾ ਜਨਮ ਹੋਇਆ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਬਾਣੀ ਕਿਸ ਗੁਰੂ ਸਾਹਿਬਾਨ ਦੀ ਹੈ? ਤਾਂ ਗੁਰੂ ਅਰਜਨ ਦੇਵ ਜੀ ਦੀ ਸਭ ਤੋਂ ਵੱਧ ਬਾਣੀ ਹੈ। ਗੁਰੂ ਅਰਜਨ ਦੇਵ ਜੀ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੀ ਬਾਣੀ ਹੈ? ਸੁਖਮਨੀ ਸਾਹਿਬ 52 ਅੱਖਰੀ, 12ਵਾਂ ਗਾਥਾ, ਸਹਿਸਕ੍ਰਿਤੀ 6 ਵਾਰਾਂ, ਸ਼ਬਦ ਅਸ਼ਟਪਦੀਆਂ ਅਤੇ ਸ਼ਲੋਕ। ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਸੀ? ਤਾਂ ਉਹਨਾਂ ਨੇ 30 ਰਾਗਾਂ ਵਿੱਚ ਬਾਣੀ ਰਚੀ ਸੀ। ਕਿਸ ਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਭਾਸ਼ਾਈ ਪ੍ਰਯੋਗ ਕੀਤੇ? ਸਹਿਸਕ੍ਰਿਤੀ ਵਿੱਚ ਉਹਨਾਂ ਨੇ ਭਾਸ਼ਾਈ ਜਿਹੜੇ ਪ੍ਰਯੋਗ ਸਨ ਕੀਤੇ। ਸੁੱਖਾਂ ਦੀ ਬਾਣੀ ਕਿਸ ਬਾਣੀ ਨੂੰ ਮੰਨਿਆ ਜਾਂਦਾ ਹੈ? ਸੁਖਮਨੀ ਸਾਹਿਬ ਨੂੰ। ਗੁਰੂ ਅਰਜਨ ਦੇਵ ਜੀ ਦਾ 12ਵਾਂ ਕਿਸ ਰਾਗ ਵਿੱਚ ਮਿਲਦਾ ਹੈ? ਮਾਝ ਰਾਗ ਵਿੱਚ। ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਦੋਂ ਅਤੇ ਕਿਸ ਗੁਰੂ ਸਾਹਿਬਾਨ ਨੇ ਕੀਤੀ? 1604 ਈਸਵੀ ਵਿੱਚ ਪੰਜਵੇਂ ਗੁਰੂ, ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਸੀ। ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬੀੜ ਕਿਸ ਨੇ ਤਿਆਰ ਕੀਤੀ? ਭਾਈ ਗੁਰਦਾਸ ਜੀ ਨੇ। ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਿਸ ਸਥਾਨ 'ਤੇ ਹੋਈ? ਰਾਮਸਰ, ਅੰਮ੍ਰਿਤਸਰ ਤੋਂ ਕੁਝ ਦੂਰ ਹੈ। ਗੁਰੂ ਅਰਜਨ ਦੇਵ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? 2216। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ 1606 ਈਸਵੀ ਵਿੱਚ ਹੋਈ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? 116। ਗੁਰੂ ਤੇਗ ਬਹਾਦਰ ਜੀ ਦੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਤਾਂ 116। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ? 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਕਿਹੜੇ ਕਿਹੜੇ ਹਨ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ,
गुरु रामदास जी, गुरु अर्जन देव जी ते गुरु तेग बहादुर जी। गुरु ग्रंथ साहिब विच गुरु तेग बहादुर जी दी बाणी किस ने दर्ज करवाई? गुरु गोबिंद सिंह जी ने। गुरु ग्रंथ साहिब विच कुल किन्ने भगत पट्टा अते गुरुआं दी बाणी दर्ज है? 36। कुल किन्ने भगतां दी बाणी गुरु ग्रंथ साहिब विच दर्ज है? 15। बाबा फरीद जी, भगत कबीर जी, भगत बैनी जी, भगत रविदास जी, भगत त्रिलोचन जी, भगत सूरदास जी, भगत धन्ना जी, भगत जयदेव जी, भगत नामदेव जी, भगत पीपा जी, भगत सैन जी, भगत भीखन जी, भगत सदना जी, भगत परमानंद जी ते भगत रामानंद जी। गुरु ग्रंथ साहिब विच किन्ने भट्टां दी बाणी दर्ज है? 11। गुरु ग्रंथ साहिब दा आरंभ किस बाणी नाल हुंदा है? जपो जी साहिब नाल। गुरु ग्रंथ साहिब विच कुल किन्ने रागां विच बाणी दर्ज है? 31 रागां विच। गुरु ग्रंथ साहिब दे अखीर विच केड़ी बाणी है? मुंदावनी। गुरु ग्रंथ साहिब विच दर्ज बाणी दा घेरा ਕਿਹੜੀ ਸਦੀ ਤੋਂ ਕਿਸ ਸਦੀ ਤੱਕ ਦਾ ਹੈ? 12ਵੀਂ 13ਵੀਂ ਸਦੀ ਤੋਂ 17ਵੀਂ ਸਦੀ ਤੱਕ, ਲਗਭਗ 500 ਸਾਲ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਦੀ ਤਰਤੀਬ, ਪਹਿਲਾ ਸ਼ਬਦ ਹੈ ਅਸ਼ਟਪਦੀਆਂ, ਛੰਦ, ਲੰਮੀਆਂ ਕਵਿਤਾਵਾਂ, ਅੰਤ ਵਿੱਚ ਭਗਤਾਂ ਦੀ ਬਾਣੀ ਅਤੇ ਫੁਟਕਰ ਰਚਨਾਵਾਂ ਹਨ। ਗੁਰੂ ਘਰ ਨਾਲ ਸੰਬੰਧਿਤ ਕਿਹਨਾਂ ਵਿਅਕਤੀਆਂ ਦੀ ਵਾਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? 7 ਅਤੇ ਬਲਵੰਡ ਦੀ। ਗੁਰੂ ਗ੍ਰੰਥ ਸਾਹਿਬ ਵਿੱਚ ਕਿਹਨਾਂ ਭਗਤਾਂ ਦੀ ਬਾਣੀ ਨੂੰ ਦਰਜ ਨਹੀਂ ਕੀਤਾ ਗਿਆ? ਪੀਲੂ, ਕਾਹਨਾ, ਸ਼ਾਹ ਹੁਸੈਨ ਅਤੇ ਛੱਜੂ ਦੀ। ਗੁਰੂ ਗ੍ਰੰਥ ਸਾਹਿਬ ਆਕਾਰ ਪੱਖੋਂ ਰਿਗਵੇਦ ਨਾਲੋਂ ਕਿੰਨੇ ਗੁਣਾ ਵੱਡਾ ਹੈ? 3 ਗੁਣਾ। ਗੁਰੂ ਗ੍ਰੰਥ ਸਾਹਿਬ ਦੇ ਕੁੱਲ ਅੰਗ ਜਾਂ ਪੰਨੇ ਕਿੰਨੇ ਹਨ? 1430। ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਕੌਣ ਸਨ? ਬਾਬਾ ਬੁੱਢਾ ਜੀ। ਗੁਰੂ ਗ੍ਰੰਥ ਸਾਹਿਬ ਦੇ ਆਰੰਭ ਵਿੱਚ ਕਿਹੜਾ ਰਾਗ ਹੈ? ਸੀਰੀ ਰਾਗ। ਗੁਰੂ ਹਰਿਗੋਬਿੰਦ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? 1595, ਪਿੰਡ ਵਡਾਲੀ, ਜ਼ਿਲ੍ਹਾ ਅੰਮ੍ਰਿਤਸਰ। ਗੁਰੂ ਹਰਗੋਬਿੰਦ ਸਾਹਿਬ ਦੇ ਮਾਤਾ ਪਿਤਾ ਦਾ ਨਾਮ? ਮਾਤਾ ਗੰਗਾ ਦੇਵੀ ਜੀ, ਪਿਤਾ ਅਰਜਨ ਦੇਵ ਜੀ। ਮੀਰੀ ਪੀਰੀ ਦੀਆਂ ਦੋ ਤਲਵਾਰਾਂ ਕਿਹੜੇ ਗੁਰੂ ਸਾਹਿਬ ਨੇ ਧਾਰਨ ਕੀਤੀਆਂ? ਤਾਂ ਗੁਰੂ ਹਰਗੋਬਿੰਦ ਸਾਹਿਬ ਨੇ। ਗੁਰੂ ਹਰਗੋਬਿੰਦ ਸਾਹਿਬ ਨੇ ਕਿਸ ਤਖ਼ਤ ਦੀ ਉਸਾਰੀ ਕਰਵਾਈ? ਅਕਾਲ ਤਖ਼ਤ, ਜੋ ਕਿ ਅੰਮ੍ਰਿਤਸਰ ਵਿੱਚ ਹੈ, 1609 ਈਸਵੀ ਵਿੱਚ ਕਰਵਾਈ ਸੀ। ਬੰਦੀ ਛੋੜ ਬਾਬਾ ਕਿਸ ਗੁਰੂ ਸਾਹਿਬਾਨ ਨੂੰ ਕਿਹਾ ਜਾਂਦਾ ਹੈ? ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ। ਗੁਰੂ ਹਰਿਗੋਬਿੰਦ ਸਾਹਿਬ ਜੋਤੀ ਜੋਤ ਕਦੋਂ ਸਮਾਏ? 1645 ਈਸਵੀ ਨੂੰ। ਸਿੱਖਾਂ ਦੇ 7ਵੇਂ ਗੁਰੂ ਹਰਰਾਏ ਸਾਹਿਬ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? 1630 ਈਸਵੀ, ਕੀਰਤਪੁਰ ਸਾਹਿਬ। ਸਿੱਖਾਂ ਦੇ 8ਵੇਂ ਗੁਰੂ ਹਰਿਕ੍ਰਿਸ਼ਨ ਜੀ ਦਾ ਜਨਮ ਕਦੋਂ ਹੋਇਆ? 1656 ਈਸਵੀ ਵਿੱਚ। ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? 1621, ਅੰਮ੍ਰਿਤਸਰ ਵਿਖੇ। ਗੁਰੂ ਤੇਗ ਬਹਾਦਰ ਜੀ ਦੇ ਮਾਤਾ ਪਿਤਾ ਦਾ ਨਾਮ? ਮਾਤਾ ਦਾ ਨਾਂ ਨਾਨਕੀ ਜੀ, ਪਿਤਾ ਦਾ ਨਾਂ ਹਰਿਗੋਬਿੰਦ ਸਾਹਿਬ, ਹਰਿਗੋਬਿੰਦ ਸਾਹਿਬ। ਗੁਰੂ ਤੇਗ ਬਹਾਦਰ ਜੀ ਦੀ ਕੁੱਲ ਰਚਨਾ 59 ਪਦੇ ਅਤੇ 57 ਸ਼ਲੋਕ। ਕਿਸ ਗੁਰੂ ਦੀ ਬਾਣੀ ਉੱਪਰ ਹਿੰਦੀ ਭਾਸ਼ਾ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ? ਗੁਰੂ ਤੇਗ ਬਹਾਦਰ ਜੀ ਦੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ 1675 ਈਸਵੀ ਦਿੱਲੀ ਵਿਖੇ ਹੋਈ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? 1666 ਈਸਵੀ, ਪਟਨਾ ਸਾਹਿਬ ਵਿਖੇ। ਗੁਰੂ ਗੋਬਿੰਦ ਸਿੰਘ ਜੀ ਦੀ ਕੁੱਲ ਬਾਣੀ ਜਪੋ ਜੀ ਸਾਹਿਬ, ਕਾਲ ਉਸਤਤੀ, ਬਚਿੱਤਰ ਨਾਟਕ, ਚੰਡੀ ਚਰਿੱਤਰ, ਗਿਆਨ ਬੋਧ, ਚੰਡੀ ਚਰਿੱਤਰ,
दो वाह श्री भगवती जी के सवैये जफरनामा गुरु गोबिंद सिंह जी द्वारा अनुवादित पुस्तक भगवत गीता। गुरु गोबिंद सिंह जी ने बाणी केड़ी भाषा विच रची? ब्रिज भाषा विच। पंजाबी विच गुरु गोबिंद सिंह जी दी बाणी मिलती है चंडी दीवार मित्र प्यारे नू शब्द। जफरनामा किस भाषा विच लिखा गया है? फारसी भाषा विच। गुरु गोबिंद सिंह जी दी बाणी किस ग्रंथ विच दर्ज है? दसम ग्रंथ विच। गुरु गोबिंद सिंह जी ज्योति जोत कदों समाए? 1708 ईस्वी विच। पंजाबी दा सेंट पाल किस नू कहा जाता है? भाई गुरदास जी नू। भाई गुरदास जी दियां वारां नू की कहा जाता है? गुरबाणी दी कुंजी। भाई गुरदास जी ने किन्नियां वारां दी रचना कीती? 39 वारां। भाई गुरदास जी ने कुल किन्नी रचना कीती? 39 वारां ते 600 दे लगभग कवित ते सवैये लिखे। भाई गुरदास जी दियां केड़ियां वारां इतिहासिक दृष्टि तो महत्वपूर्ण हैं? पहली दसवीं ते ग्यारहवीं वार इतिहासिक दृष्टि तो महत्वपूर्ण हैं। गुरु ग्रंथ साहिब विच दर्ज 22 वारा विचों 9 अजिहियां वारा हैं जिन्हां नूं पहला प्रचलित 9 लोक वारा दियां धुनां ते गाउण दा उपदेश दिता गया है। तां असीं 9 वारा बारे पढ़ांगे। राग गौड़ी गुरु अर्जन देव जी दी, राय कमाल मौज दी वार दियां धुनां ते गाउण दा हुक्म है। तां क्वेश्चन पूछ लैंदे हन कि राग गौड़ी जिहड़ी वार है वो किस दी धुन ते गाई जांदी है? तां राय कमाल मौज दी वार दियां धुनां ते। राग गौड़ी, गौड़ी तुसीं गुड़ तो रख लेना है, गुड़ खा के मौज हो गई, मौज राय कमाल मौज। इस तरह टिकना तुसीं ट्रिक जिहड़ा अपना सकते हो। राग आशा गुरु नानक देव जी दी, टुंडे अस आशा तो अस राजे दी वार दियां धुनां ते। राग गुजरी गुरु अमरदास जी सिकंदर इब्राहिम दी वार दियां धुनां ते गाउंदा। राग वडहंस गुरु रामदास जी, लल्ला बहलीमा दी वार दियां धुनां ते गाउंदा हुक्म है। राग सारंग गुरु रामदास जी हसने महमे दी वार दियां धुनां ते। राग कानड़ा गुरु रामदास जी मूसे दी वार दियां धुनां ते। राग माझ गुरु नानक देव जी दी, मलक मुरीद तथा चंद्रहा सोहिया दी वार दियां धुनां ते। राग रामकली गुरु अर्जन देव जी दी, योधे वीरे पुरबानी दी वार दियां धुनां ते। राग मलार गुरु नानक देव जी दी, राणे कैलाश तथा मालदेव दी वार दियां धुनां ते गाउण दा हुक्म है। अगे असीं करांगे 20 MCQ। गुरमति काव्य दे मोढ़ी कौन सन? गुरु नानक देव जी, गुरु अमरदास जी, गुरु रामदास जी ते गुरु अर्जन देव जी। गुरु नानक देव जी। गुरु नानक देव जी का जन्म कदों होया सी? 1468 ईस्वी, 1470 ईस्वी, 1469 ईस्वी, 1471 ईस्वी, 1469 ईस्वी। जपो जी साहिब दे सिद्ध गोष्ठी किस दी रचना है? गुरु नानक देव जी, गुरु अंगद देव जी दी, गुरु अर्जन देव जी दी, गुरु तेग बहादुर जी दी। तय सन गुरु नानक देव जी दी रचना है। गुरु नानक देव जी दी रचना आशा दी वार विचों किस अवस्था बारे जानकारी मिलती है? समकाली राजसी धार्मिक ते प्रुख सारे ही आनगे। गुरु नानक देव जी ने किस ते जोर दिता है? नाम जपन ते, किरत करन ते, वंड छकन ते, तां उपरोक्त सारे ही आवेगा। गुरु अमरदास जी दी बाणी किन्ने रागा विच दर्ज है? तां आएगा 17 रागा विच।
ਤਾਂ ਗੁਰੂ ਨਾਨਕ ਦੇਵ ਜੀ ਦੀ ਕਿੰਨੇ ਰਾਗਾਂ ਵਿੱਚ ਬਾਣੀ ਹੈ ਇਹ ਤੁਸੀਂ ਕਮੈਂਟ ਕਰਕੇ ਦੱਸਣਾ ਹੈ। ਗੁਰੂ ਅਮਰਦਾਸ ਜੀ ਦੇ ਸ਼ਬਦਾਂ ਦੀ ਕਿੰਨੀ ਗਿਣਤੀ ਹੈ? 907। ਗੁਰੂ ਅਮਰਦਾਸ ਜੀ ਨੇ ਕਿਹੜੇ ਕਾਵਿ ਰੂਪ ਵਿੱਚ ਰਚਨਾ ਕੀਤੀ? ਸ਼ਲੋਕ, ਪੌੜੀ, ਸਤਵਾਰੇ ਅਤੇ ਚੌਪ ਦੇ, ਉਪਰੋਕਤ ਸਾਰੇ ਹੀ ਆਵੇਗਾ। ਗੁਰੂ ਅਮਰਦਾਸ ਜੀ ਦੀ ਸਭ ਤੋਂ ਮਹਾਨ ਰਚਨਾ ਕਿਹੜੀ ਹੈ? ਅਨੰਦ ਸਾਹਿਬ। ਗੁਰੂ ਅਮਰਦਾਸ ਜੀ ਅਨੁਸਾਰ ਸੱਚੀ ਖੁਸ਼ੀ ਮਿਲਦੀ ਹੈ ਪਦਾਰਥਕ ਵਸਤਾਂ ਤੋਂ, ਧਨ ਦੌਲਤ ਤੋਂ, ਪਰਮਾਤਮਾ ਦੇ ਨਾਮ ਤੋਂ, ਉਪਰੋਕਤ ਕਿਸੇ ਤੋਂ ਨਹੀਂ ਤਾਂ ਪਰਮਾਤਮਾ ਦੇ ਨਾਮ ਤੋਂ ਮਿਲਦੀ ਹੈ। ਗੁਰੂ ਅਰਜਨ ਦੇਵ ਜੀ ਦਾ ਜਨਮ ਕਿੱਥੇ ਹੋਇਆ ਸੀ? ਕਰਤਾਰਪੁਰ ਵਿਖੇ, ਗੋਇੰਦਵਾਲ ਵਿਖੇ, ਅੰਮ੍ਰਿਤਸਰ ਵਿਖੇ, ਗੁਰਦਾਸਪੁਰ ਵਿਖੇ? ਤਾਂ ਗੋਇੰਦਵਾਲ ਵਿਖੇ। ਗੁਰੂ ਅਰਜਨ ਦੇਵ ਜੀ ਦੀ ਰਚਨਾ 52 ਅੱਖਰੀ, ਜੈਤਸਰੀ ਦੀ ਵਾਰ, ਸੁਖਮਨੀ ਸਾਹਿਬ, ਤਾਂ ਉਪਰੋਕਤ ਸਾਰੇ ਹੀ ਉਹਨਾਂ ਦੀਆਂ ਵਾਰਾਂ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਿਸਨੇ ਕੀਤੀ ਸੀ? ਤਾਂ ਸਭ ਨੂੰ ਹੀ ਪਤਾ ਹੈ, ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਆਦਿ ਗ੍ਰੰਥ ਸਾਹਿਬ ਵਿੱਚ ਸ਼ਬਦਾਂ ਦੀ ਗਿਣਤੀ ਹੈ 2216। ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ ਵਿੱਚ ਕਿਹੜੇ ਛੰਦ ਦੀ ਵਰਤੋਂ ਕੀਤੀ ਹੈ? ਚੌਪਈ, ਸਿਰਖੰਡੀ, ਦੋਇਰਾ, ਉਪਰੋਕਤ ਸਾਰੇ ਹੀ ਆਵੇਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦਾ ਕਾਰਜ ਕਿਸਨੇ ਕੀਤਾ ਸੀ? ਗੁਰੂ ਅਰਜਨ ਦੇਵ ਜੀ ਨੇ, ਭਾਈ ਗੁਰਦਾਸ ਜੀ ਨੇ, ਭਾਈ ਮਰਦਾਨਾ ਜੀ ਨੇ, ਭਾਈ ਬਾਲਾ ਜੀ ਨੇ? ਤਾਂ ਕੀਤਾ ਸੀ ਭਾਈ ਗੁਰਦਾਸ ਜੀ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕੁੱਲ ਗਿਣਤੀ ਹੈ 39। ਭਾਈ ਗੁਰਦਾਸ ਜੀ ਨੇ ਵਾਰਾਂ ਵਿੱਚ ਦਰਸਾਇਆ ਹੈ ਗੁਰਸਿੱਖਾਂ ਦੇ ਗੁਣ, ਮਨਮੁੱਖਾਂ ਦੀ ਨਿੰਦਾ, ਪ੍ਰਭੂ ਦੀ ਪ੍ਰਾਪਤੀ ਉੱਪਰ ਜ਼ੋਰ, ਤਾਂ ਉਪਰੋਕਤ ਸਾਰੇ ਹੀ ਆਵੇਗਾ। ਭਾਈ ਗੁਰਦਾਸ ਜੀ ਦੁਆਰਾ ਰਚਿਤ ਪਹਿਲੀ ਵਾਰ ਵਿੱਚ ਕਿਸ ਗੁਰੂ ਸਾਹਿਬਾਨ ਬਾਰੇ ਜਾਣਕਾਰੀ ਦਿੱਤੀ ਗਈ ਹੈ? ਗੁਰੂ ਨਾਨਕ ਦੇਵ ਜੀ ਬਾਰੇ, ਗੁਰੂ ਅੰਗਦ ਦੇਵ ਜੀ ਦੇ ਬਾਰੇ, ਗੁਰੂ ਅਮਰਦਾਸ ਜੀ ਦੇ ਬਾਰੇ, ਤਾਂ ਗੁਰੂ ਰਾਮਦਾਸ ਜੀ ਦੇ ਬਾਰੇ? ਤਾਂ ਭਾਈ ਗੁਰਦਾਸ ਜੀ ਦੁਆਰਾ ਰਚਿਤ ਪਹਿਲੀ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਬਾਰੇ ਗੱਲ ਕੀਤੀ ਗਈ ਹੈ, ਜਾਣਕਾਰੀ ਦਿੱਤੀ ਗਈ ਹੈ। ਭਾਈ ਗੁਰਦਾਸ ਜੀ ਦੁਆਰਾ ਰਚਿਤ ਕਿਹੜੀ ਵਾਰ ਵਿੱਚ ਪਹਿਲੀ, ਦੂਜੀ, ਤੀਜੀ ਅਤੇ ਚੌਥੀ ਪਾਤਸ਼ਾਹੀ ਦੇ ਸਿੱਖਾਂ ਦੇ ਨਾਂ ਆਏ ਹਨ? ਛੇਵੀਂ ਵਾਰ ਵਿੱਚ, ਅੱਠਵੀਂ ਵਾਰ ਵਿੱਚ, ਦਸਵੀਂ ਵਾਰ ਵਿੱਚ ਜਾਂ ਗਿਆਰਵੀਂ ਵਾਰ ਵਿੱਚ? ਭਾਈ ਗੁਰਦਾਸ ਜੀ ਰਚਿਤ ਪਹਿਲੀ, ਦੂਜੀ, ਤੀਜੀ ਅਤੇ ਚੌਥੀ ਪਾਤਸ਼ਾਹੀ ਤਾਂ ਆਏ ਸੀ ਗਿਆਰਵੀਂ ਵਾਰ ਵਿੱਚ। ਆਦਿ ਕਾਲ ਨੂੰ ਕਿਸ ਕਾਲ ਦੇ ਨਾਂ ਜਾਣਿਆ ਜਾਂਦਾ ਹੈ? ਪੂਰਵ ਮੁਗਲ ਕਾਲ, ਮੱਧ ਕਾਲ, ਸੁਨਹਿਰੀ ਕਾਲ ਜਾਂ ਪੂਰਵ ਨਾਨਕ ਕਾਲ? ਤਾਂ ਆਏਗਾ ਪੂਰਵ ਨਾਨਕ ਕਾਲ। ਗੁਰੂ ਗ੍ਰੰਥ ਸਾਹਿਬ ਜੀ ਦੁਆਰ ਵਿੱਚ ਕੁੱਲ ਕਿੰਨੇ ਰਾਗ ਹਨ? ਤਾਂ ਸਭ ਨੂੰ ਪਤਾ ਹੈ 31 ਰਾਗ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ? 15, 11, 36, 26 ਤਾਂ 36 ਮਹਾਂਪੁਰਖਾਂ ਦੀ ਬਾਣੀ ਦਰਜ ਹੈ। ਆਦਿ ਗ੍ਰੰਥ ਸਾਹਿਬ ਦੀ ਸੰਪਾਦਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀ? ਗੁਰੂ ਅਰਜਨ ਦੇਵ ਜੀ ਨੇ, 5ਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੇ। ਗੁਰੂ ਗ੍ਰੰਥ ਸਾਹਿਬ ਵਿਚਲੀਆਂ ਕਿੰਨੀਆਂ ਵਾਰਾਂ ਨੂੰ ਲੋਕ ਗੀਤਾਂ ਦੀਆਂ ਧੁਨੀਆਂ ਉੱਤੇ ਗਾਉਣ ਦਾ ਹੁਕਮ ਹੈ? 9 ਲੋਕ ਵਾਰਾਂ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰਸਿੱਖਾਂ ਦੀ ਬਾਣੀ ਦਰਜ ਹੈ? ਗੁਰਸਿੱਖਾਂ ਦੀ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। ਹਾਂਜੀ, ਤਾਂ ਇਸੇ ਗੁਰਮਤਿ ਕਾਵ ਬਾਰੇ ਵੀਡੀਓ ਚੰਗੀ ਲੱਗੀ ਤਾਂ ਇਸਨੂੰ ਲਾਈਕ ਕਰਨਾ, ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ। ਧੰਨਵਾਦ।